ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਵੈਲਕਮ ਬੈਕ ਟੂ ਚੈਨਲ ਗਾਇਜ਼। ਆਈ ਹੋਪ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਮੈਂ ਵੀ ਬਿਲਕੁਲ ਵਧੀਆ ਹਾਂ। ਸੌਰੀ ਕਈ ਦਿਨਾਂ ਤੋਂ ਵੀਡੀਓ ਨਹੀਂ ਕਰ ਸਕਿਆ, ਥੋੜਾ ਬਿਜ਼ੀ ਚੱਲ ਰਿਹਾ ਸੀ। ਤੇ ਅੱਜ ਆਪਾਂ ਫਿਰ ਜ਼ੂਮ ਕਾਲ ਤੇ ਗੱਲ ਕਰਾਂਗੇ ਸਿੱਧੂ ਮੂਸੇਵਾਲੇ ਬਾਈ ਨਾਲ। ਇਹ ਅੱਜ ਵਲੌਗ ਨਹੀਂ ਬਣਾ ਰਹੇ, ਇਹ ਹੈਗੀ ਇੱਕ ਰੋਸਟ ਵੀਡੀਓ। ਤੇ ਚਲੋ ਲੈਟਸ ਗੈਟ ਸਟਾਰਟਡ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਪਲੀਜ਼ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। चलो भाई देखो अब मैं क्या करता हूँ। ਜੀ ਗਾਇਜ਼ ਤੁਸੀਂ ਦੇਖ ਸਕਦੇ ਹੋ ਮੈਂ ਹੁਣ ਜ਼ੂਮ ਕਾਲ ਤੇ ਆ ਚੁੱਕਾ ਤੇ ਹੁਣ ਅਸੀਂ ਵੇਟ ਕਰਾਂਗੇ ਸਿੱਧੂ ਮੂਸੇਵਾਲੇ ਬਾਈ ਦੀ। ਬਸ ਆਉਣ ਹੀ ਵਾਲਾ ਹੋਣਾ, ਜਲਦੀ ਆ ਜਾਏ ਬਸ, ਹੁਣ ਉਹਦੀ ਵੇਟ ਹੀ ਹੈ ਸਿਰਫ। ਉਹ ਕੀ ਬਾਤ ਹੈ ਜੀ, ਹੁਣ ਸਿੱਧੂ ਮੂਸੇਵਾਲਾ ਬਾਈ ਵੀ ਆ ਗਿਆ। ਹੋਰ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਹ ਠੀਕ ਹੋ ਤੁਸੀਂ? ਫਿਰ ਠੀਕ ਹੈ। ਨਾਲੇ ਮੈਂ ਤਾਂ ਸੁਣਿਆ ਸੀ ਤੁਸੀਂ ਔਜਲੇ ਬਾਈ ਤੋਂ ਡਰ ਕੇ ਬੈਠੇ ਹੋ। ਹੈ ਕੀ ਵਹਿਮ ਵੀਰੇ? ਤੁਸੀਂ ਕਿਤੇ ਸੱਚੀ ਤਾਂ ਨਹੀਂ ਔਜਲੇ ਵੀਰੇ ਤੋਂ ਡਰ ਕੇ ਬੈਠੇ? ਓਕੇ ਓਕੇ, ਫਿਰ ਠੀਕ ਹੈ। ਮੈਂ ਵੀ ਤਾਂ ਹੀ ਸੋਚਾਂ, ਮੈਂ ਕਿਹਾ ਹਰ ਦੂਜੇ ਤੀਜੇ ਦਿਨ ਤਾਂ ਤੁਸੀਂ ਪੰਗਾ ਪਾ ਕੇ ਬੈਠੇ ਰਹਿੰਦੇ ਹੋ ਔਜਲੇ ਬਾਈ ਨਾਲ, ਤੇ ਹੁਣ ਤੁਹਾਨੂੰ ਇੱਕਦਮ ਕੀ ਡਰ ਪੈ ਗਿਆ? ਚਲੋ ਹੋਰ ਸੁਣਾਓ। ਵੀਰੇ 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 ਮੇਰੀ ਗੱਲ ਸੁਣੋ, ਮੈਨੂੰ ਕੀ ਪਤਾ ਕੌਣ ਕਿਹਦਾ ਉਸਤਾਦ ਹੈ। ਤੁਹਾਡੇ ਫੈਨ ਤੁਹਾਨੂੰ ਉਸਤਾਦ ਕਹਿੰਦੇ ਨੇ, ਕਰਨ ਔਜਲਾ ਬਾਈ ਦੇ ਫੈਨ ਕਰਨ ਔਜਲਾ ਬਾਈ ਨੂੰ ਉਸਤਾਦ ਕਹਿੰਦੇ ਨੇ, ਉੱਧਰ ਜਸ ਮਾਨਕ ਦੇ ਫੈਨ ਉਹਨੂੰ ਉਸਤਾਦ ਕਹਿੰਦੇ ਨੇ। ਜਿੱਥੇ ਦੇਖੋ ਉਸਤਾਦ ਹੀ ਉਸਤਾਦ, ਛੇਲਾ ਤਾਂ ਕੋਈ ਲੱਭਦਾ ਨਹੀਂ ਹੈ ਨਹੀਂ। ਭਾਈ ਮਤਲਬ ਇਸ ਤੇ ਹੁਣ ਮੈਂ ਕਿਆ ਹੀ ਬੋਲਾਂ, ਮਤਲਬ ਕਿਆ ਹੀ ਬੋਲਾਂ। ਤੁਸੀਂ ਮੇਰੀ ਗੱਲ ਸੁਣੋ, ਗਾਣੇ ਉੱਚੀ ਵੱਜਣ ਨਾਲ ਕੋਈ ਉਸਤਾਦ ਥੋੜ੍ਹਾ ਬਣ ਜਾਂਦਾ। ਇਹਦਾ ਸਭ ਤੋਂ ਉੱਚੀ ਗਾਣੇ ਵੱਜਦੇ ਨੇ ਆਪਣੇ ਨੀਟੂ ਸ਼ਟਰਾਂ ਵਾਲੇ ਦੇ, ਉਸਤਾਦ ਬਣ ਗਿਆ? ਨਹੀਂ ਨਾ। ਫਿਰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਹੈਂ ਕਿੰਨੇ? ਨੀਟੂ ਨੇ? ਉਹ ਬਾਈ ਰਹਿਣ ਦਿਓ ਬਸ, ਤੁਸੀਂ ਬਸ ਰਹਿਣ ਦਿਓ। ਤੁਹਾਡੇ ਨਾਲ ਉਹਨੇ ਕੀ ਖਾਰ ਖਾਣੀ ਹੈ? ਉਹਨੇ ਖਲੀ ਦੇ ਰਿੰਗ ਚੋਂ ਕੁੱਟ ਖਾ ਕੇ ਖਾਰ ਨਹੀਂ ਖਾਧੀ। ਹੁਣ ਤੁਹਾਡੇ ਨਾਲ ਉਹਨੇ ਕੀ ਖਾਰ ਖਾਣੀ ਹੈ ਦੱਸੋ ਮੈਨੂੰ ਜਰਾ। ਰਹਿਣ ਦਿਓ। ਮਤਲਬ ਜਿਵੇਂ ਦੇ ਨੀਟੂ ਗਾਣੇ ਗਾਉਂਦਾ ਨਾ, ਉਹ ਵੈਸੇ ਹੀ ਬਹੁਤ ਬਰਬਾਦ ਹੈ। ਤੁਸੀਂ ਨੀਟੂ ਨੂੰ ਛੱਡੋ, ਸੱਚ ਉਹ ਜਿਹੜਾ ਆਪਣਾ ਮੰਤਰੀ ਹੁੰਦਾ ਸੀਗਾ ਉਹ ਤੁਹਾਨੂੰ ਬੜੇ ਰਿਪਲਾਈ ਕਰਦਾ ਸੀ, ਉਹ ਕਿੱਧਰ ਗਿਆ ਹੁਣ? ਵੀਰੇ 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 ਜਿਹੜਾ ਆਪਣਾ ਮੰਤਰੀ ਹੈ ਨਾ, ਉਹ ਸਿੰਗਲ ਹੱਡੀ ਹੈ। ਆਹ ਹੱਥ ਜੋੜ ਰਿਹਾ ਮੈਂ, ਮਤਲਬ ਉਹ ਸਿੰਗਲ ਹੱਡੀ ਵੀ ਹੁਣ ਤੁਸੀਂ ਕੱਢਣੀ ਹੈ। ਬਖਸ਼ ਦਿਓ ਯਾਰ ਵਿਚਾਰਿਆਂ ਨੂੰ, ਰਹਿਮ ਕਰੋ ਉਸ ਤੇ ਵੀ। ਵੀਰੇ ਵੀਰੇ ਮੇਰੀ ਗੱਲ ਸੁਣੋ, ਉਸ ਤੇ ਤੁਸੀਂ ਰਹਿਮ ਕਰੋ। ਤੁਸੀਂ ਪਹਿਲਾਂ ਆਹ ਦੇਖੋ, ਆਹ ਹੁਣ ਮੈਂ ਟੇਬਲ ਤੇ ਕੀ ਰੱਖਿਆ? ਬਸ ਬਸ ਵੀਰੇ, ਮਨੀ ਔਨ ਦਾ ਟੇਬਲ ਹੈ ਨਾ। ਹੁਣ ਆਹ ਤੁਹਾਨੂੰ ਮਨੀ ਮੈਂ ਬੈਂਕ ਟ੍ਰਾਂਸਫਰ ਕਰ ਦਾਂਗਾ। ਤੇ ਤੁਸੀਂ ਸਭ ਗੱਲਾਂ ਛੱਡੋ, ਆਪਾਂ ਜਿਹੜਾ ਤੁਹਾਨੂੰ ਇੰਨੇ ਦਿਨਾਂ ਤੋਂ ਕਾਲ ਕਰੀ ਜਾਂਦੇ ਆ, ਤੁਸੀਂ ਤਾਂ ਕਿਉਂ ਨਹੀਂ ਆਏ? ਅੱਜ ਕਿਉਂ ਆ ਗਏ? ਮਤਲਬ ਵੀਰੇ ਅਸੀਂ ਸਾਰੇ ਮਤਲਬ ਪਾਗਲ ਆ ਜਿਹੜੇ ਤੁਹਾਨੂੰ ਇੰਨੇ ਦਿਨਾਂ ਤੋਂ ਕਾਲ ਕਰੀ ਜਾਂਦੇ ਆ। ਉਹ ਜਾਓ ਬਾਈ, ਸਾਰੇ ਗਾਣੇ ਤਾਂ ਤੁਹਾਡੇ ਸੁਣਦੇ ਆ। ਹੁਣ ਮਤਲਬ ਹੁਣ ਅਸੀਂ ਕੀ ਕਰੀਏ? ਹੁਣ ਤੁਹਾਨੂੰ ਕੀ ਪੋਸਟਰ ਬਣਾ ਕੇ ਦਈਏ ਕਿ ਤੁਹਾਡੇ ਗਾਣੇ ਸਾਨੂੰ ਬਹੁਤ ਪਸੰਦ ਆਉਂਦੇ ਨੇ? ਹਾਂਜੀ ਵੀਰੇ ਵੈਸੇ ਇਹ ਗੱਲ ਤਾਂ ਸਹੀ ਹੈ, ਤੁਸੀਂ ਮੀਮ ਤਾਂ ਹੋ ਬਹੁਤ ਤੁਹਾਡੇ, ਪਰ ਮੈਂ ਕਦੇ ਤੁਹਾਡੇ ਮੂੰਹ ਤੇ ਕਿਹਾ ਨਹੀਂ ਕਿਹਾ। ਦੇਖੋ ਮੈਂ ਕਿੰਨਾ ਅੱਛਾ ਬੰਦਾ। ਉਹ ਵੀਰੇ ਮੈਂ ਮਜ਼ਾਕ ਕਰ ਰਿਹਾ ਸੀ, ਗੁੱਸਾ ਨਾ ਹੋ ਤੁਸੀਂ। ਵੀਰੇ ਦੇਖ ਲਓ ਮੈਂ ਮਜ਼ਾਕ ਕਰ ਰਿਹਾ ਸੀ, ਹੁਣ ਆ ਜ਼ਿਆਦਾ ਹੋ ਰਿਹਾ। ਉਹ ਵੀਰੇ ਨਹੀਂ ਹੋ ਤੁਸੀਂ ਵੀ। ਚਲੋ ਬਾਕੀ ਗੱਲਾਂ ਛੱਡੋ। ਮੈਂ ਸੁਣਿਆ ਤੁਹਾਡਾ ਸਨੀ ਮੋਟਰ ਨਾਲ ਪੰਗਾ ਪਿਆ ਸੀ, ਫਿਰ ਕੀ ਬਣਿਆ? ਚਲੋ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ, ਗੁੱਡ ਬਾਏ। ਤੇ ਜਾਂਦੇ ਜਾਂਦੇ ਸਾਰਿਆਂ ਨੂੰ ਪਲੀਜ਼ ਕਹਿ ਦਿਓ ਕਿ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣ। ਕਿਆ ਬਾਤ ਹੈ ਵੀਰੇ, ਮਤਲਬ ਇਸ 'ਚ ਵੀ ਆਪਣੀ ਪ੍ਰਮੋਸ਼ਨ। ਜਾਓ ਯਾਰ ਤੁਸੀਂ ਮੇਰਾ ਮੂਡ ਨਾ ਖਰਾਬ ਕਰੋ, ਬੜਾ ਮੂਡ ਖਰਾਬ ਕਰਤਾ ਹੈ ਤਾਰਾ। खत्म, बाय बाय, टाटा, गुड बाय, गया।